ਆਉਣ ਵਾਲੀਆਂ ਯੂਨੀਵਰਸਿਟੀ ਚੋਣਾਂ ਨੂੰ ਲੈ ਕੇ ਯੂਥ ਕਾਂਗਰਸ ਵੱਲੋਂ ਅਹੁਦੇਦਾਰਾਂ ਦਾ ਐਲਾਨ ਕੀਤਾ ਗਿਆ, ਜਿਸ ਕਰਕੇ ਫਰੀਦਕੋਟ ਵਿੱਚ ਗਗਨ ਬਰਾੜ ਨੂੰ ਚੋਣਾਂ ਦਾ ਇੰਚਾਰਜ ਬਣਾਇਆ ਗਿਆ। ਫਰੀਦਕੋਟ ਪੁੱਜਣ ਤੇ ਗਗਨ ਬਰਾੜ ਦਾ ਨਿੱਘਾ ਸਵਾਗਤ ਕੀਤਾ ਗਿਆ। ਬੈਂਟੂ ਜੀ, ਆਲ ਇੰਡੀਆ ਯੂਥ ਕਾਂਗਰਸ ਕਮੇਟੀ ਵੱਲੋਂ ਯੂਨੀਵਰਸਿਟੀ ਦੇ ਵਿੱਚ ਐਜ਼ ਏ ਇੰਚਾਰਜ ਡਿਊਟੀ ਲਾਈ ਹੈ ਯੂਨੀਵਰਸਿਟੀ ਇਲੈਕਸ਼ਨ ਵਿੱਚ। ਉਹਦੇ ਵਿੱਚ ਅਸੀਂ ਇਲੈਕਸ਼ਨ 6 ਜਾਂ 7 ਤਰੀਕ ਨੂੰ ਅਨਾਊਂਸ ਹੋ ਗਏ ਆ। ਉਹਦੇ ਵਿੱਚ ਅਸੀਂ ਵੱਧ ਤੋਂ ਵੱਧ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਦਾ ਪੂਰਾ ਜ਼ੋਰ ਲਾਵਾਂਗੇ ਅਤੇ ਉੱਥੇ ਦਿਨ ਰਾਤ ਮਿਹਨਤ ਕਰਾਂਗੇ, ਜ਼ਿੰਮੇਵਾਰੀ ਪੂਰੀ ਨਿਭਾਵਾਂਗੇ। ਸੁਰਿੰਦਰ ਸਿੰਘ ਜੱਸੀ, ਆਲ ਇੰਡੀਆ ਸਕੱਤਰ NSUI, ਅਤੇ ਇਸ ਵਾਰੀ ਵਿਧਾਨ ਸਭਾ ਹਲਕਾ ਮੋਗੇ ਤੋਂ ਕਾਂਗਰਸ ਪਾਰਟੀ ਵੱਲੋਂ ਆਪਣੀ ਨਾਮਜ਼ਦਗੀ ਵੀ ਦਾਖਲ ਕੀਤੀ ਹੈ ਅਤੇ ਅਸੀਂ ਅੱਜ ਇੱਥੇ ਸਾਡੇ ਵੱਡੇ ਭਰਾ ਗਗਨ ਬਰਾੜ ਜੀ ਲਈ ਸਾਰੇ ਇਕੱਤਰ ਹੋਏ ਹਾਂ। ਉਹਨਾਂ ਦੇ ਫਰੀਦਕੋਟ ਦੇ ਜਿੰਨੇ ਵੀ ਸਾਥੀ ਨੇ ਨੌਜਵਾਨ, ਉਹਨਾਂ ਨੇ ਇਹਨਾਂ ਦਾ ਸਵਾਗਤ ਰੱਖਿਆ ਸੀਗਾ ਇੱਥੇ, ਕਿਉਂਕਿ ਗਗਨ ਬਰਾੜ ਜੀ ਨੂੰ ਇੱਕ ਬਹੁਤ ਵੱਡੀ ਜਿਹੜੀ ਜ਼ਿੰਮੇਵਾਰੀ ਹੈ। ਆਲ ਇੰਡੀਆ NSUI ਨੇ, ਪੰਜਾਬ ਜਿਹੜੀ ਸਾਡੀ PCC ਕਾਂਗਰਸ ਨੇ ਇਹਨਾਂ ਦੇ ਮੋਢਿਆਂ 'ਤੇ ਥੋਪੀ ਹੈ, ਕਿਉਂਕਿ ਸਾਡੇ ਵਿੱਚ ਸਭ ਤੋਂ ਵੱਧ ਜਿਹੜੇ ਮਿਲਾਪੜੇ ਸੁਭਾਅ ਵਾਲੇ, ਸਭ ਨੂੰ ਨਾਲ ਲੈ ਕੇ ਚੱਲਣ ਵਾਲੇ ਇੱਕ ਸੀਨੀਅਰ ਨੌਜਵਾਨ ਦੀ ਉੱਥੇ ਲੋੜ ਸੀ। ਪੰਜਾਬ ਯੂਨੀਵਰਸਿਟੀ ਚੋਣਾਂ ਜੋ ਕਿ ਬਹੁਤ ਵੱਡਾ ਮਹੱਤਵ ਰੱਖਦੀਆਂ ਇਸ ਵਾਰ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਦੇ ਸੰਬੰਧ ਵਿੱਚ, ਉਸ ਨੂੰ ਲੈ ਕੇ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਕਿ ਸਾਰੇ ਪਾਰਟੀ ਦੇ ਬੰਦਿਆਂ ਨੂੰ ਇੱਕ ਪਲੇਟਫਾਰਮ 'ਤੇ ਲੈ ਕੇ ਚੱਲਣ ਅਤੇ ਪਾਰਟੀ ਇਸ ਵਾਰ ਵੱਧ ਤੋਂ ਵੱਧ ਵੋਟਾਂ ਨਾਲ ਪੰਜਾਬ ਯੂਨੀਵਰਸਿਟੀ। ਫਰੀਦਕੋਟ ਤੋਂ ਜਗਤਾਰ ਦੁਸਾਂਝ ਦੀ ਰਿਪੋਰਟ, ਪਹਿਰੇਦਾਰ TV।